ਭਰਾਵਾ ਮੀਂਹ ਦਾ ਮੌਸਮ ਆ ਗਿਆ, ਤੁਹਾਨੂੰ ਵੀ ਪਤਾ ਹੈ, ਤੇ ਮੇਰਾ ਫਰਜ਼ ਬਣਦਾ ਮੈਂ ਤੁਹਾਨੂੰ ਸਾਵਧਾਨ ਕਰਦਾ, ਤੁਹਾਨੂੰ ਸੇਫਟੀ ਦੱਸਾਂ। ਘਰੋਂ ਤੁਰਨ ਤੋਂ ਪਹਿਲਾਂ ਤੁਸੀਂ ਦੋ ਲਿਫਾਫੇ ਲੈ ਕੇ ਜੇਬ 'ਚ ਪਾ ਲੈਣੇ ਆ। ਜਦੋਂ ਹੀ ਮੀਂਹ ਆ ਗਿਆ ਨਾਲ ਦੀ ਨਾਲ ਹੀ ਫੋਨ ਕੱਢ ਕੇ ਲਿਫਾਫੇ 'ਚ ਪਾ ਲੈਣਾ, ਤੇ ਜਿਹੜਾ ਬਟੂਆ ਹੈ ਉਹ ਲਿਫਾਫੇ 'ਚ ਪਾ ਲੈਣਾ। 2 ਲਿਫਾਫੇ ਜ਼ਰੂਰੀ ਹੈ। ਤੇ ਜਿਹੜੇ ਮੇਰੇ ਫੈਨ ਹੈ ਕੱਟੜ, ਹਨਾ, ਮੈਨੂੰ ਲੱਗਦਾ ਮੇਰੇ ਬਹੁਤ ਫੈਨ ਹੈਗੇ, ਉਹ 1 ਲਿਫਾਫਾ ਹੀ ਲੈ ਜਾ ਕਰਨ, ਕਿਉਂਕਿ ਮੈਂ 1 ਲੈ ਕੇ ਆ ਰਿਹਾ। ਪੁੱਛੋ ਕਿਉਂ? ਕਿਉਂਕਿ ਮੇਰੇ ਕਿਹੜਾ ਬਟੂਏ 'ਚ ਕੁਛ ਹੁੰਦਾ ਹੈਗਾ, ਆਪਣੇ ਕੋਲ ਇਕੱਲਾ ਫੋਨ ਹੁੰਦਾ, ਉਹਨੂੰ ਬਚਾ ਲਈਦਾ। ਫੋਨ ਬਚਾਉਣਾ ਜ਼ਰੂਰੀ ਹੈ। ਉਹਦਾ ਨੀਂਦ ਆਉਂਦੀ ਨਹੀਂ, ਤੁਹਾਨੂੰ ਪਤਾ, ਆਪਾਂ ਨੈਟ ਚਲਾ ਕੇ ਰਾਤ ਕੱਢਣੀ ਹੁੰਦੀ ਹੈਗੀ ਕਿ ਨਹੀਂ। ਹੁਣ ਤੁਸੀਂ ਦੱਸੋ ਕਿਹੜੇ 2 ਲਿਫਾਫੇ ਪਾਉਣਗੇ ਜੇਬ 'ਚ, ਕਿਹੜਾ ਮੇਰੇ ਵਰਗਾ ਜਿਹੜਾ ਕਿਤੇ ਸਰ ਜਾਂਦਾ ਵੀ ਚੱਲ ਠੀਕ ਹੈ 1 ਬਹੁਤ ਆ, ਕੀ ਕਰਨੇ 2, ਦੱਸਿਆ ਜ਼ਰੂਰ ਬਈ।